ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਮ ਸਰਣ ਆਈ ਆਇਆ ਠਾਕੁਰ, ਤੁਮ ਸਰਣ ਆਈ ਆਇਆ, ਤੁਮ ਸਰਣ ਆਈ ਆਇਆ ਠਾਕੁਰ, ਤੁਮ ਸਰਣ ਆਈ ਆਇਆ।
さあ、ਇਹਦੇ ਸਿਰ 'ਚ ਲੱਗਣੀ ਪਾਣੀ ਸਕੀ ਬਦਸੇ ਮੇਰੇ
तुम शरण आई आया ठाकुर, तुम शरण आई आया, तुम शरण आई आया ठाकुर, तुम शरण आई आया। भूल गयो मेरे मन का संसार, भूल गयो मेरे मन का संसार, जब ते दर्शन पाया ठाकुर, तुम शरण आया, तुम शरण आया ठाकुर, तुम शरण ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ, ਤਿਨਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ, ਤਿਨਕੇ ਕਾਜ ਸਵਾਰਤਾ। ਰਹਾਉ ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ, ਪਨੀਆਂ ਛਾਦਨ ਨੀਕਾ, ਅਨਾਜ ਮੰਗਾਓ ਸਤ ਸੀਕਾ, ਗਊ ਭੈਂਸ ਮੰਗਾਓ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗਏ ਹਨ ਚੰਗੀ, ਜਨ ਧੰਨਾ ਲੇਵੈ ਮੰਗੀ,
गौ भैंस मंगो लावेरी एक ताजन तुरी चंगेरी कर की गीहन चंगी जन तन्ना ले वै मंगी वाहिगुरु जी वाहिगुरु जी परम सम्मान जी गुरु प्यारे साथ तनासी राग विच भगत तन्ना जी का उच्चारण किया हुआ शब्द है गोपाल तेरा आरता जो जन तुमरी भगत क्रांति तिनके काज जेड़े जीव हे अकाल पुरख तेरे चरण पसते हैं जत्तों पैर तेरे दर्शन करते हैं गल गल तेरा नाम जपते हैं तू उन्होंने सारे कार्य सवार मित्र हुक्मनामा जिस विच भगत जी ने उस अकाल पुरख के चरणों में अरदासा बेनतियां कीतियां भी जीवन के वास्ते जीवन वास्ते किहड़ियां किहड़ियां चीज़ां जरूरी हैं ते साहब कहिंदे जिहड़े उसनूं जपदे ने सिमरदे ने फिर वह बख्शिश भी ऐसी करता है भी जो कुछ मंगते हैं जो कुछ चाहिए है गुरमत मुताबक सतगुरु ने जिस तरह परिवार को बख्शिश की है सोहना घर परिवार माता पिता बच्चे ये गुरु की दात है गुरु की दात जो गुरु बख्शता है वो कदे मिटती नहीं वो हमेशा मिलती है। आओ प्रोग्राम की समाप्ति है बोलदिया तो कीर्तन करदिया तो विचार करदिया तो पेखर बाद कर लग मात्र करना कई बार भूल हो जाती है सत्संग बख्शन जो है अनजान बच्चे समझ के माफ कर देना। अगला प्रोग्राम जो साजे मान योग सरदार गोपाल सिंह जी वो आप जी कुछ विचार साझे करने उन्होंने तो सरवण करना है वाहेगुरु जी का खालसा वाहेगुरू गुरु खालसा सात संग जी वाहेगुरु जी का खालसा सात संग जी मैं अपने वड़े भी सत्कार योग सरदार अवतार सिंह जी वालों बीबी मलकीत कौर जी वालों उन्होंने वड़े बेटे सरदार नरेंद्रजीत सिंह जी वालों उन्होंने छोटे बेटे सरदार गुरमेज सिंह जी सोडी वालों भैन जी बीबी कुलदीप कौर जी वालों आप सारी साध संगत का बहुत बहुत धन्यवादी हाँ कि आप जी ने इतने इकट्ठे हो के एक खुशी मनाई है ते उन्हें असी गुरुद्वारा गुरु नानक दरबार के जत्थे वालों कीर्तन सरवण किया है सरदार गुरमेज सिंह जी वालों भी कुछ शब्द सरवण किया है सरदार गुरमेज सिंह जी ने बीबी कुलदीप कौर जी ने वाहगुरु जी ने यह सुंदर नवा घर बख्शिया है इसकी इन्हों लख लख वधाई होवे जी। सत्संग जी मैं इस खुशी के समय से कुछ जेने मेरे विचार हैं मैं साझे करना चाहना हाँ जो भी मैं किसी खुशी का समा देखना हाँ कि गुरसिख जो ये खुशी का समा मनाते हैं मेरे मन में आता है जो मैं सीख्या होया है कि सच पुछो तो यह कलयुग के जगत विच अजक कोई विरला ही इंसान है जो खुशी का समा पाठ करके कीर्तन सरवण करके मनाता है सच पुछो तो असलियत यह है जो गुरु नानक देव जी ने यह संसार में दसिया सी आसरी दे वार दे विच श्लोक आता है असलियत वह है इंसान विच गुरु जी कह रहे हैं कि इंसान यूजुअली की करता है उन्होंने शब्दों दियां दो तुकां विच ही इन्नी डूनी गल सानू समझाई है मैं इस बारे थोड़ा जिहा आप जी नूं दसना चाहना हाँ
गुरु जी ने फरमान किया है चंगे चंगा कर मने मंदे मंदा होए आसक एह ना आखिए जे लेखा वर्तै सोए। सिर्फ शब्द दिया दो तुकां दे विच गुरु जी ने देखो किनिया सानू डूंगी गल कीती है कि जग विच इस तरह है इंसान इंसानियत यह है कि जो कोई चंगा काम हो जाता है इंसान का कोई एग्जाम पास हो जाता है कोई कार नवी मिल जाती है कोई कारनामा मिल जाता है वो इंसान की सोच है कि यह मैं अपनी मेहनत ना किया मैं सारी रात सब सफाई करके मैं किया मेरा किसी ने मैं कुछ नहीं किया मेरे नाल मेरी सब एफर्ट के नाल काम होया ते जदों कोई भैड़ी गल हो जाती है कोई एक्सीडेंट हो जाता है जां कोई नुकसान हो जाता है इंसान की सोचता है कि रब्बा तू की मेरा कर दिता ये रब ने मेरी मैं दुख बचाया है। सो रब एक वन वे स्ट्रीट बनाया हुआ है जो चंगी गल् ने वो मेरे अपनी मेहनत ना कीतिया ने पर जो भैड़िया गल् हुई ने वो रब की गलती है। गुरु जी कह रहे हैं कि असली इंसानियत यह है तुम देखो पर गुरु जी ने नाल भी कहा है कि आ सके ना आखिए इनू योजे इंसान रब का बंदा नहीं कह सकते आशिक नहीं कह सकते आशिक इन कह सकते हो जेड़ा गुरसिख है जो नवा घर मिलिया हमने भाई साहब कह रहे सन कि नीह भी नहीं पईया तो आके इतने अरदास हुई गुरसिख यह करता है क्योंकि गुरसिख नू पता है कि मेरा मुझ में कुछ नहीं जो कुछ है सो तेरा उन्होंने गुरसिख की ख्याला होर है जो सानू श्री गुरु ग्रंथ साहब जी ने सिखाई है ते गुरसिख की करता है कि जो मकान बन जाता है प्रोग्राम बनाता है सात संगत नू सद्दा करता है इतने कीर्तन सरवण करता है वाहगुरु जी अगे अरदास करता है क्योंकि वाहगुरु के मेहर नाल ये सब कुछ होया है। सो इस तरह ही जो सरदार अवतार सिंह जी और बीबी मुकीत कौर जी के परिवार ने अज इतने प्रोग्राम दो उपराला किया यह गुरसिख है इनू कहते हैं गुरसिख क्योंकि गुरसिख पता है कि लख खुशियां पातशाहियां जे सतगुर नजर करे निमक एक हर नाम दे मेरा मन तन शीतल होए जिसको पूर्व लिखिया तिन सतगुर चरण कहे उन्होंने पता है गुरसिख को पता है ते गुरसिख को यह भी पता है कि जिथे भी घर बनिया है असली गल है कि मैं इतने 50 साल हो गए ने इतने इस एरिया विच ते मैं ये एरिया का बड़ा पता है यह सारिया जड़क इतने ने जंगल होंगे सन जिथे असी इतने अज बैठे हुए हैं पर वाहगुरु की कृपा के नाल अज नवा घर इतने बनया है जिथे जाए बहे मेरा सतगुरु सो थान सुहावा राम राजे ये थान गुरु सुहावा हो गया। सो यह बड़ी खुशी की गल है कि परिवार ने उपराला किया सारी सात संगत की असी साढ़े वालों अरदास है कि परिवार को राजी खुशी में रखन सतगुर के चरण में रखन गुरसिखी की बुद्ध बख्शन हमेशा लई ते सानू बहुत खुशी की गल है गुरु घर के बड़े सेवक हैं सारा परिवार साढ़े सारे वालों लख लख बधाई हो जी जे कुछ बोलते हैं मेरे को कुछ जे मेरे को गलती हो जाए ऐसे एक्चुअली मैं ये भी कहना चाहना हाँ कि जोड़ा भी कदे सरदार बोलता है गुरुद्वारे में एंड विच कहता है कि जे मेरे को कोई गलती हो गई हो जे का मतलब कि इफ यार आई मेड एनी मिस्टेक मैं ये नहीं कहता मैं कहना जेड़ी भी गलती मेरे को हो गई होगी मैं क्षमा चाहता हाँ हूँ लंगर बताया जाएगा जी गुरु का वाहगुरु जी का खालसा वाहगुरु जी की फतेह। परम सम्मान जो गुरु प्यारे साहब सिंह जी हूँ सरदार अवतार सिंह जी कुछ समा संतान का धन्यवाद करेंगे उन्होंने सरण करते हैं वाहगुरु जी का धन्यवाद वाहगुरु जी दो जहां लोक विच मूर्खता की अगवाई करने वाले परलोक मनुखता की गुआई भरने वाले मेरे सतगुरु दसां पातशाही का स्वरूप हाजरा हजूर जागदी जोत
ਗੁਰੂ ਪਿਆਰਿਓ, ਇਹ 1430 ਪੰਨੇ ਨਾ ਸਮਝ ਲਿਓ, ਦਸੇ ਪਾਤਸ਼ਾਹੀਆਂ ਇਸ ਵੇਲੇ ਹਾਜ਼ਰ ਨਾਜ਼ਰ ਜਾਗ ਦੀ ਜ਼ਰੂਰਤ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਬਰਾਜਮਾਨ ਗੁਰੂ ਪਿਆਰੀ ਗੁਰੂ ਸੁਹਾਜੀ ਸਾਹਿਬ ਸੰਗਤ, ਸਭ ਤੋਂ ਪਹਿਲੇ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ, ਸਾਰਿਆਂ ਨੇ ਮਿਲ ਕੇ ਸਾਂਝ ਪਾਉਣੀ ਹੈ। ਮੈਂ ਥੋੜ੍ਹਾ ਜਿਹਾ ਇੱਥੇ ਤੁਹਾਨੂੰ ਆਗਾਹ ਹੋਰ ਕਰਦਿਆਂ, ਮੇਰੇ ਬੋਲਣ ਨੂੰ ਬਹੁਤ ਜੀਅ ਕਰਦਾ, ਮੇਰੇ ਕੋਲ ਭੰਡਾਰ ਬਹੁਤ ਹੈ ਪਰ ਸਮਾਂ ਹੈ ਨਹੀਂ। ਇਹ ਗੁਰੂ ਫਤਿਹ ਸਤਿਗੁਰਾਂ ਨੇ ਇੱਕ ਇੰਜੈਕਸ਼ਨ ਤਿਆਰ ਕੀਤਾ ਸੀ, ਇਹਨੂੰ ਇਹ ਨਾ ਸਮਝ ਲੈਣਾ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਇੰਨੇ ਨਾਲ ਗੱਲ ਮੁੱਕ ਗਈ। ਨਹੀਂ, ਗੁਰੂ ਪਿਆਰਿਓ ਨਿਗਾਹ ਮਾਰ ਕੇ ਦੇਖ ਲਓ, ਜਿੰਨੀ ਸੰਗਤ ਇੱਥੇ ਬੈਠੀ ਹੈ ਤੁਹਾਡੇ ਚੋਂ ਕੁਛ ਹੀ ਹਾਜ਼ਰ ਹੋਣਗੇ, ਪਤਾ ਨਹੀਂ ਕੋਈ ਕਰਮ ਵਾਲਾ ਹਾਜ਼ਰ ਹੋਏਗਾ, ਮੈਂ ਕਹਿ ਨਹੀਂ ਸਕਦਾ। ਸਾਰਿਆਂ ਦੇ ਦਿਮਾਗ ਭੱਜੇ ਫਿਰਦੇ, ਕੋਈ ਆਪਣੇ ਕਾਰੋਬਾਰ 'ਤੇ ਜਾਂਦਾ ਫਿਰਦਾ, ਕਿਸੇ ਦਾ ਮਨ ਕਿਤੇ ਗਿਆ, ਕਿਸੇ ਦਾ ਮਨ ਕਿਤੇ ਗਿਆ, ਅਤੇ ਇਹ ਬੈਠਣਾ ਬਹੁਤ ਔਖਾ ਹੈ। ਜਨ ਬਣ ਕੇ ਬੈਠਣਾ ਤਾਂ ਹੋਰ ਵੀ ਮੁਸ਼ਕਲ ਹੈ। ਪਿਆਰਿਓ, ਇਹ ਜਿਹੜਾ ਮਨ ਹੈ ਨਾ, ਇਹਨੂੰ ਕਾਬੂ ਕਰਨਾ ਬੜਾ ਮੁਸ਼ਕਲ ਹੈ। ਇਹਨੂੰ ਕਾਬੂ ਇੱਕ ਦਿਨ ਵਿੱਚ ਨਹੀਂ ਕਰ ਸਕਦੇ, ਸਮਾਂ ਲੱਗਦਾ ਹੈ। ਕਰਦੇ ਉਹ ਫਿਰ ਕੀ ਹੋ ਜਾਂਦੇ ਨੇ, ਉਹ ਫਿਰ ਜਨ ਹੋ ਜਾਂਦੇ ਨੇ। ਜਨ ਜਿਹਨੂੰ ਆਪਾਂ ਜਨ ਦਾ ਸ਼ਬਦ ਦਿੰਦੇ ਹਾਂ, ਭਗਤ ਜਨ, ਸੰਤ ਜਨ, ਉਹ ਇਸ ਪ੍ਰਸਿੱਧੀ 'ਤੇ ਪਹੁੰਚ ਜਾਂਦੇ ਕਿ ਉਹ ਇਹਨੂੰ ਕੰਨੋਂ ਫੜ ਕੇ ਭਾਲ ਲੈਂਦੇ, ਚੱਲ ਬੈਠ ਇੱਥੇ, ਮੈਂ ਤਾਂ ਮਹਾਰਾਜ ਧਾਬੇ 'ਚ ਬੈਠਾ, ਤੂੰ ਕਿੱਥੇ ਫਿਰਦੇ ਹਾਂ। ਪਿਆਰਿਓ, ਇਹ ਕਿਸੇ ਦੇ ਕੰਟਰੋਲ 'ਚ ਨਹੀਂ ਰਹਿੰਦਾ, ਘੱਟ। ਸੋ ਚਲੋ ਆਪਾਂ ਇੰਨੀਆਂ ਲੰਬੀਆਂ ਗੱਲਾਂ 'ਚ ਨਾ ਜਾਈਏ। ਸ਼ਬਦ ਵੀ ਮੇਰਾ ਬੇਟਾ ਉਚਾਰਨ ਕਰਕੇ ਗਿਆ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਗਰ ਕਰੇ। ਅਰਦਾਸ ਦੇ ਵੇਲੇ ਜਦੋਂ ਬਾਬਾ ਜੀ ਸੁਖਵਿੰਦਰ ਸਿੰਘ ਹੋਰਾਂ ਨੇ ਅਤੇ ਮੇਰੇ ਬੇਟੇ ਨੇ ਇੱਥੇ ਅਰਦਾਸ ਕੀਤੀ ਸੀ, ਆ ਕੇ ਇਸ ਜਗ੍ਹਾ ਉੱਤੇ ਮੈਂ ਹਾਜ਼ਰ ਨਹੀਂ ਸੀ, ਪਰ ਆਤਮਿਕ ਤੌਰ 'ਤੇ ਮੈਂ ਪੰਜਾਬ ਦੇ ਵਿੱਚ ਬੈਠਾ ਵੀ ਹਾਜ਼ਰ ਸੀ। ਭੀਮ ਫਾਦਰ, ਅਰਦਾਸ ਮਨਜ਼ੂਰ ਹੋਈ, ਉਹ ਅਰਦਾਸ ਫਿਰ ਮੇਰੇ ਬੱਚੇ ਨੇ ਇੱਥੇ ਰਿਪੀਟ ਕੀਤੀ ਹੈ, ਸੱਚੇ ਪਾਤਸ਼ਾਹ ਤੂੰ ਸਰਨ ਆਇਆ, ਮੈਂ ਤੇਰੀ ਸ਼ਰਨ ਵਿੱਚ ਆਇਆ ਸੀ। ਉਸ ਤੋਂ ਬਾਅਦ ਬੜੀ ਖੁਸ਼ੀ ਦੀ ਗੱਲ ਹੈ, ਮੈਂ ਸੰਤ ਬਾਬਾ ਜਰਨੈਲ ਸਿੰਘ ਹੋਰਾਂ ਨੂੰ ਕੁਛ ਸੰਗਤ ਕੀਤੀ ਉੱਥੇ। ਬਹੁਤ ਵਾਰੀ ਮੈਂ ਸੁਣਿਆ ਕਰਦਾ ਸੀ, ਬੜੇ ਬੜੇ ਵਿਦਵਾਨ, ਬੜੇ ਬੜੇ ਪੜ੍ਹੇ ਲਿਖੇ ਮਨੁੱਖ ਉਹਨਾਂ ਦੇ ਸਾਹਮਣੇ ਬਹਿੰਦੇ ਸਨ, ਤਾਂ ਉਹ ਇੱਕੋ ਗੱਲ ਕਹਿੰਦੇ ਸੀਗੇ ਵੀ ਭਾਈ ਮੈਂ ਕੁਛ ਨਹੀਂ ਤੁਹਾਨੂੰ ਕਹਿ ਸਕਦਾ, ਮੇਰੇ ਮੂੰਹ ਤੋਂ ਕੋਈ ਤੁਹਾਡੇ ਸਵਾਲ ਦਾ ਜਵਾਬ ਨਹੀਂ ਨਿਕਲ ਸਕਦਾ, ਤੁਸੀਂ ਆਪਣੇ ਮੂੰਹ ਤੋਂ ਕੋਈ ਸ਼ਬਦ ਬੋਲ ਦਿਓ, ਸਵਾਲ ਕੁਐਸਚਨ ਪੁੱਟ ਕਰ ਦਿਓ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਨੂੰ ਆਪਣੇ ਤੁਹਾਡੇ ਸਵਾਲ ਦਾ ਜਵਾਬ ਦੇਣਗੇ ਗੁਰਬਾਣੀ ਵਿੱਚ। ਗੁਰੂ ਪਿਆਰਿਓ, ਕੋਈ ਝੂਠ ਨਹੀਂ, ਅੱਜ ਤਾਂ ਮੈਂ ਪਰਖ ਕਰਕੇ ਦੇਖ ਲਈ, ਜਿਸ ਸਿੱਟੇ 'ਤੇ ਮੈਂ ਪਹੁੰਚਿਆ ਮੈਨੂੰ ਰਿਜ਼ਲਟ ਮਿਲ ਗਿਆ। ਮੈਂ ਬੋਲਣ ਦੀ ਥੋੜ੍ਹਾ ਇੱਕ ਪਾਸੇ ਚਲਾ ਗਿਆ, ਮੈਂ ਇੰਡੀਆ ਵਿੱਚ ਬੈਠਿਆ ਅਰਦਾਸ ਕੀਤੀ ਸੀ, ਸੱਚੇ ਪਾਤਸ਼ਾਹ ਮੇਰੇ ਬੱਚੇ ਨੂੰ ਸੋਹਣਾ ਕਰ ਦੇ ਜਿੱਥੇ ਉਹ ਆਪਣਾ ਜੀਵਨ ਬਸਰ ਕਰ ਸਕੇ। ਉਹੀ ਅਰਦਾਸ ਮੇਰੇ ਬੱਚੇ ਨੇ ਕੀਤੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਪਿਆਰੇ, ਜਦੋਂ ਗੁਰੂ ਨਾਨਕ ਸਾਹਿਬ ਅਤੇ ਮਰਦਾਨਾ ਬਹਿੰਦੇ ਸਨ, ਅਤੇ ਜਦੋਂ ਬਾਣੀ ਆਉਂਦੀ ਸੀ ਨਾ, ਗੁਰੂ ਨਾਨਕ ਸਾਹਿਬ ਮਰਦਾਨੇ ਨੂੰ ਕਹਿੰਦੇ ਸੀ, ਮਰਦਾਨੇ ਰਬਾਬ ਜਾ ਬਾਣੀ ਆਈ ਹੈ। ਫਿਰ ਪਤਾ ਨਹੀਂ ਉਹ ਸਮੇਂ ਮੁਤਾਬਕ ਸਤਿਗੁਰ ਸੁਪਰੀਮ ਪਾਵਰ ਆਪਣੇ ਆਪ ਉਹਨਾਂ ਦੇ ਮੂੰਹ ਦੇ ਵਿੱਚ ਉਹ ਸ਼ਬਦ ਕਢਾਉਂਦੀ ਸੀ ਜਿਹਨੂੰ ਗੁਰਬਾਣੀ ਦਾ ਰੂਪ ਮਿਲ ਗਿਆ। ਅੱਜ ਮੇਰੇ ਨਾਲ ਵੀ ਉਹੀ ਹੋਈ, 24 ਘੰਟੇ ਦਾ ਹਵਾਈ ਸਫ਼ਰ ਕਰਕੇ ਮੈਂ ਤੁਹਾਡੇ ਸਾਰੇ ਸੰਗਤ ਦੇ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚਿਆ। ਮਨ ਦੇ ਵਿੱਚ
ਇਹ ਅਵਸਥਾ ਲੈ ਕੇ ਕਿ ਮੈਂ ਸਤਿਗੁਰੂ ਦਾ ਧੰਨਵਾਦ ਕਰਨਾ ਪਿਆਰੋ ਮੈਨੂੰ ਤੇ ਉਸ ਧੰਨਵਾਦ ਦਾ ਮੁਆਵਜ਼ਾ ਉਹਦੇ ਜਵਾਬ ਉਹਦੇ ਉੱਤਰ ਮੈਨੂੰ ਮਿਲ ਗਏ। ਬਾਬਾ ਜੀ ਸੁਖਵਿੰਦਰ ਸਿੰਘ ਹੁਣਾਂ ਨੇ ਸ਼ਬਦ ਪੜ੍ਹਿਆ ਆਜ ਨਾ ਇਹਨਾਂ ਨੇ ਪੜ੍ਹਿਆ ਸੀਗਾ ਹਾਂ ਵਰਸੇ ਮੇਘ ਸਖੀ ਘਰ ਪਾਹੁਣ ਆਏ। ਗੁਰੂ ਪਿਆਰੀ ਸਾਧ ਸਿੰਘ ਕਿਹੜੇ ਪ੍ਰਾਹੁਣੇ ਆਏ ਭਲਾ ਘਰ? ਸਭ ਤੋਂ ਪਹਿਲਾਂ ਮੁੱਖ ਪ੍ਰਾਹੁਣਾ ਮੁੱਖ ਮਹਿਮਾਨ ਮੇਰਾ ਸਤਿਗੁਰੂ। ਇਹ ਸੰਗਤ ਬੈਠੀ ਹੈ ਇੱਕ ਨਹੀਂ ਗੁਰਸੰਗਤ ਸਤਸੰਗਤ ਇੱਧਰ ਹੈ ਗੁਰਸੰਗਤ ਇਹ ਹੈ ਗੁਰੂਆਂ ਦੀ ਸੰਗਤ ਦਸ ਪਾਤਸ਼ਾਹੀਆਂ 15 ਭਗਤ ਸੂਫੀ ਫਕੀਰ ਇਹ ਸਭ ਬੈਠੇ ਉਹ ਸ਼ਬਦ ਬਾਬਾ ਜੀ ਨੇ ਉਚਾਰਨ ਇਹਨਾਂ ਦੇ ਮੂੰਹ ਚੋਂ ਉਹ ਮੈਨੂੰ ਯਾਦ ਆ ਗਿਆ ਬਾਬੇ ਨਾਨਕ ਵਾਲੀ ਗੱਲ ਕਿ ਮਰਦਾਨਿਆਂ ਰਬਾਬ ਵਜਾ ਬਾਣੀਆਂ ਮੇਰੇ ਸਵਾਲ ਦਾ ਜਵਾਬ ਸਤਿਗੁਰਾਂ ਨੇ ਦਿੱਤਾ ਅਵਤਾਰ ਸਿੰਘ ਤੇਰੇ ਇੱਕ ਸਵਾਲ ਦਾ ਜਵਾਬ ਲੱਗੇ ਦੇਣ ਉਹ ਭਾਈ ਸੁਖਵਿੰਦਰ ਸਿੰਘ ਹੋਰਾਂ ਨੇ ਦੇ ਮੂੰਹ ਤੋਂ ਸਤਿਗੁਰ ਨੇ ਕਢਵਾਇਆ ਇਹਨਾਂ ਨੇ ਉਚਾਰਨ ਕੀਤਾ ਹੈ। ਦੂਸਰਾ ਸ਼ਬਦ ਪਹਿਲਾ ਸ਼ਬਦ ਤਾਂ ਸੋਢੀ ਦਾ ਹੋ ਗਿਆ ਅਰਦਾਸ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਮਿਹਰ ਕਰਿਓ ਸਤਿਗੁਰੋ ਤਾਂ ਹੀ ਸਭ ਕੁਛ ਖੁਸ਼ੀਆਂ ਹੁੰਦੀਆਂ ਨੇ ਜੇ ਤੁਹਾਡੀ ਕਿਰਪਾ ਹੋਵੇ। ਗੁਰੂ ਪਿਆਰਿਓ ਉਸ ਤੋਂ ਉਪਰੰਤ ਇੱਕ ਹੋਰ ਸ਼ਬਦ ਭਾਈ ਗੁਰਪ੍ਰੀਤ ਸਿੰਘ ਹੋਰਾਂ ਨੇ ਮੁਖਾਰ ਦਿਨ ਤੋਂ ਮਹਾਰਾਜ ਨੇ ਕਢਾਇਆ ਆਜ ਹਮਾਰੇ ਗ੍ਰਹਿ ਬਸੰਤ। ਕਿਹੜੀ ਬਸੰਤ ਭਾਈ? ਬਸੰਤ ਉਹ ਨਹੀਂ ਜਿਹਦੇ ਨਾਲ ਪੀਲੇ ਫੁੱਲ ਕਿਰਦੇ ਉੱਤੋਂ, ਇਹੀ ਬਸੰਤ ਹੈ। ਤੁਸੀਂ ਸਾਰੇ ਫੁੱਲ ਬੈਠੇ ਹੋ ਸਾਰੀਆਂ ਸੋਲਸ ਜਿਹੜੀਆਂ ਆਤਮਾ ਇੱਥੇ ਬੈਠੀਆਂ ਸਾਰੇ ਫੁੱਲ ਹੈ ਇਹ ਬਸੰਤ ਹੈ। ਆਜ ਹਮਾਰੇ ਘਰ ਬਸੰਤ। ਬਾਬਾ ਜੀ ਨੇ ਜਿਹੜਾ ਸ਼ਬਦ ਪੜਿਆ ਸੀ ਕਿ ਵਰਸੇ ਮੇਘ ਸਖੀ ਘਰ ਪਾਹੁਣ ਆਏ। ਗੁਰੂ ਪਿਆਰਿਓ ਮੇਘ ਤੋਂ ਭਾਵ ਬੱਦਲ, ਉਹ ਬੱਦਲ ਛਿੱਟਾਂ ਵਾਲਾ ਨਹੀਂ, ਅੱਜ ਤਾਂ ਛਿੱਟਾਂ ਵਾਲਾ ਵੀ ਪੈ ਗਿਆ। ਇਹ ਕਿਹੜਾ ਪਾਹੁਣ ਕਿਹੜਾ ਕਿਹੜਾ ਮੇਘ ਸੀਗਾ? ਇਹ ਸਤਿਗੁਰ ਦੀਆਂ ਰਹਿਮਤਾਂ ਦਾ ਮੇਘ, ਸਤਿਗੁਰ ਦੀਆਂ ਰਹਿਮਤਾਂ ਦੀ ਬਖਸ਼ਿਸ਼, ਸਤਿਗੁਰਾਂ ਦੀ ਰਹਿਮਤਾਂ ਦੀ ਵਰਖਾ, ਇਹ ਮੇਘ ਇਹ ਵਰਖਾ ਹੋਇਆ। ਗੁਰੂ ਪਿਆਰਿਓ ਮਨੁੱਖ ਦੀਆਂ ਸਮਾਜ ਪਕੜ ਚ ਨਹੀਂ ਲੈ ਸਕਦੇ, ਜਿਹੜੀ ਲੋੜ ਲੈ ਸਕਦੀ ਉਹ ਹੈ ਸੋਹਜ ਸਵਾਦ ਤੇ ਪ੍ਰੇਮ ਪਿਆਰ। ਉਹ ਕਿੱਥੋਂ ਮਿਲੂਗਾ? ਸਤਿਗੁਰ ਬੈਠੇ ਸੋਹਜ ਸਵਾਦ ਨੇ, ਪ੍ਰੇਮ ਪਿਆਰ ਕਿੱਥੋਂ ਮਿਲੂਗਾ? ਸਤਿਗੁਰਾਂ ਦੀ ਵਸਾਈ ਹੋਈ ਸੰਗਤ ਮਿਲੇ, ਜੋ ਮੇਰਾ ਸਮਾਜਿਕ ਭਾਈਚਾਰਾ ਜਾ ਕੇ ਇੱਥੇ ਬੈਠਾ, ਤੁਸੀਂ ਸਾਰੇ ਹੀ ਪ੍ਰੇਮ ਪਿਆਰ ਦੇ ਪਾਤਰ, ਤੁਹਾਡੇ ਕੋਲ ਬਹੁਤ ਪ੍ਰੇਮ ਪਿਆਰ ਮਿਲ ਰਿਹਾ ਕਿਉਂਕਿ ਤੁਸੀਂ ਉਸ ਪਿਆਰ ਦੇ ਬੰਦੇ ਬੈਠੇ ਹੋ। ਥੋੜਾ ਸਮਾਂ ਆਪਾਂ ਘੱਟ ਤੇ ਸਮਾਪਤੀ ਵੱਲ ਤੁਰੀਏ। ਇੰਨਾ ਕੁਛ ਮੈਂ ਸਤਿਗੁਰਾਂ ਦਾ ਧੰਨਵਾਦੀ ਹਾਂ। ਮੈਂ ਉੱਥੋਂ ਚੱਲ ਕੇ ਆਇਆ ਮਨ 'ਚ ਸਵਾਲ ਲਿਆ ਕੇ ਆਇਆ ਉਹ ਮੱਖਣ ਸ਼ਾਹ ਲਵਾਣੇ ਨੂੰ, ਮੇਰੇ ਜਵਾਬ ਮੇਰੀ ਸੋਚ ਦੇ ਚਾਰ ਸ਼ਬਦ ਮੈਨੂੰ ਮਿਲ ਗਏ। ਨੰਬਰ ਇੱਕ ਮੇਰੇ ਬੱਚੇ ਵੱਲ, ਨੰਬਰ ਦੋ ਹੈਡ ਗ੍ਰੰਥੀ, ਨੰਬਰ ਦੋ ਭਾਈ ਗੁਰਪ੍ਰੀਤ ਸਿੰਘ ਹੋਣਾ ਵੱਲੋਂ, ਅਤੇ ਸਭ ਤੋਂ ਉਪਰੰਤ ਜਿਹੜੀ ਸਤਿਗੁਰਾਂ ਨੇ ਮੋਹਰ ਲਾਤੀ ਉਹਨਾਂ ਨੇ ਬਿਲਕੁਲ ਹੀ ਵਹਿਜਾ ਵਹਿਜਾ ਕਰਤੀ। ਕਿਹੜੀ? ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਦੇ ਤਿੰਨ ਕੇ ਕਾਜ ਸਵਾਰ। ਸੱਜਣੋ ਹੁਣ ਕੋਈ ਘਾਟ ਨਹੀਂ ਰਹਿ ਗਈ, ਕੋਈ ਮਨ ਦੇ ਵਿੱਚ ਬਲਬਲਾ ਨਹੀਂ ਰਹਿ ਗਿਆ ਜਿਹੜਾ ਨਹੀਂ ਪੂਰਾ ਹੋਇਆ। ਇਹ ਮੇਰੇ ਸਵਾਲਾਂ ਦੇ ਜਵਾਬ, ਇਹਨਾਂ ਦੀ ਮਾਂ ਦੀਆਂ ਆਸ਼ੀਰਵਾਦਾਂ, ਇਹਨਾਂ ਦੀਆਂ ਮਾਂ ਦੀਆਂ ਇੱਛਾਵਾਂ, ਇਹਦੇ ਭਾਈ ਦੀਆਂ ਇੱਛਾਵਾਂ ਅਤੇ ਤੁਹਾਡੀਆਂ ਸਭ ਦੀਆਂ ਆਸ਼ੀਰਵਾਦਾਂ। ਮੈਂ ਤੁਹਾਡਾ ਸਤਿਗੁਰਾਂ ਦਾ ਆਈ ਹੋਈ ਸਾਧ ਸੰਗਤ ਦਾ ਹਾਰਦਿਕ ਰਿਣੀ ਹਾਂ।
ਜਿਹੜੇ ਤੁਸੀਂ ਕਦੋਂ ਚੱਲ ਗਏ ਉਹ ਮੈਂ ਤੁਹਾਡਾ ਮੁਆਵਜ਼ਾ ਨਹੀਂ ਮੋੜ ਸਕਦਾ। ਸੋ ਇਤਨੀ ਕੁ ਸੇਵਾ ਕਰਦਿਆਂ ਜੇ ਕੋਈ ਤਾਂ ਹੀ ਹੋ ਗਈ ਹੋਵੇ ਜਾਂ ਵੱਧ ਘੱਟ ਸ਼ਬਦ ਵਿੱਚ ਵਰਤਿਆ ਗਿਆ ਹੋਵੇ ਤੇ ਮੈਂ ਕਿਹਨਾਂ ਦਾ ਜਾ ਚੁੱਕਿਆ। ਇਤਨੀ ਕੁ ਸੇਵਾ ਪ੍ਰਵਾਨ ਕਰਨੀ ਫਤਿਹ ਵਜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਪਰੰਤ ਇੱਕ ਬੇਨਤੀ ਵੀ ਹੈ ਦਾਸ ਜੀ ਕਿ ਤੁਹਾਡੇ ਸਭ ਦੀ ਪ੍ਰਥਾ ਹੈ ਸਭ ਨੂੰ ਉਹਨਾਂ ਨੇ ਲੰਗਰ ਦੀ ਬਖਸ਼ਿਸ਼ ਕੀਤੀ ਹੈ ਜੋ ਲੰਗਰ ਤਿਆਰ ਹੈ ਉਹ ਹਰ ਇੱਕ ਨੇ ਥੋੜ੍ਹਾ ਬਹੁਤਾ ਆਪਣੀ ਸ਼ਰਧਾ ਦੇ ਮੁਤਾਬਕ ਜਿੰਨਾ ਕਿਸੇ ਨੇ ਛੱਡਿਆ ਉਹ ਛੱਡ ਕੇ ਜਾਇਓ ਸਾਡੀ ਆਤਮਾ ਖੁਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Thank you.
I'm